चढ़दी कला टाइम टीवी देख रहे सारे दर्शकों नू रिदम वालों प्यार भरी सत श्री अकाल ते वेलकम स्वागत तुहाडा सारयां दा साडे लाइव प्रोग्राम फोन का फंडा च। सो लो जी, दिन हैगा सोमवार दा, तरीक हैगी 10। सो हर सोमवार, बुधवार, शुक्रवार दोपहर नू 2 बजे आने आ तुहाडे नाल, रूबरू हुंने आ, गल्लां बातां करदे आ, तुहाडियां फरमाइशां नू पूरा करदे आ। सो इस प्रोग्राम दे विच घर बैठे तुसीं जुड़ के आपकी फरमाइश पूरी कर सकते हो, किदां कि आपके फेवरेट सिंगर का गाना तुसीं सुन सकते हो इस प्रोग्राम च, कोई किसी नूं मैसेज सुनेहा देना वो दे सकते हो, गाना डेडिकेट करना वो दे कर सकते हो, नाल ही कोई जन्मदिन की वधाई देनी है वह भी दे सकते हो। सो कुल मिला के कह सकते हैं कि फैमिली वाला पूरा पैकेज वाला प्रोग्राम हैगा, जिस तुसीं घर बैठे कुछ भी कर सकते हो। सो की करना है, सब तो पहला फोन चुकना है, नंबर डायल करना है 9216-9162, तो उसनों डायल कर दें, अपना नाम, शहर का नाम, तो दसना गाना कि सिंगर का सुनना, बस इन्ना का ही फंडा है। सो इस प्रोग्राम के गल्लां बातें कंटिन्यू अगे चल दिया रहनगियां 1 घंटा। सो हुण आपां कॉलर जिहड़े रेडी ने साडे नाल अज जुड़ चुके ने, फस्ट कॉलर उन्हां दा वेलकम करते हैं, स्वागत करते हैं। हैलो जी। हाँ जी, सत श्री अकाल। हाँ जी, सत श्री अकाल। सत श्री अकाल जी। हेलो, निर्मित खाना का सॉन्ग सुनना है। मेरे को आवाज नहीं आ पा रही। हेलो, निर्मित खाना का सॉन्ग सुनना, जगमीत मान जी, गंगा नगर। जी जी, जगमीत मान जी, स्वागत है तुहाडा, की हाल चाल ने वीरे? वधिया जी, अपने सुनाओ। एन वधिया, गाना केड़े सिंगर दा सुनना पहला तां ये दसो। जिहदी आवाज कढ़ना उहना, निर्मित खाना। हाय हाय, निर्मित खाना। हां जी, वाह जी वाह, उन्होंने आवाज भी कट लें। अच्छा, एक बार कड़ी हुई है, चलो कोई गल नहीं। ते अज जगमीत जी, हाँ जी, अज भैन भरा दिवस भी है, एक तो भी बधाई, अज वर्ल्ड सिबलिंग्स डे भी है, जिन्हों इंग्लिश सिबलिंग कह दें, तो पंजाबी दे विच आपां भैन भरा कहिंदे आ। सो भैन भरावां दा दिवस हैगा अज, एक तां सारे भैन भरावां नूं जिन्ने भी प्रोग्राम देख रहे हैं, वैसे तां सारे ही आपां इक्को ही आ, है ना, इक्को। मैनूं आए लग्गिया तुहाडे सिस्टर हैनी जी, शायद सही है गल्ल, की कह रहे हो? मतलब तुसीं ब्रॉडरी प्रोग्राम दे सिस्टर है नहीं तुहाडे? हाँ जी हाँ जी, मेरे सारे भैन भरा ने, कोई गल नहीं, उदा तो वैसे असीं दो ही भरा आ, वैसे उदा बाकी सारे भैन भरा आ। फिक्र नहीं भैने, दुख दर्द का रिश्ता फिर बनता भाई फरिश्ता। क्या बात है, रखे क्यों गए, इन्ह रीजन करके ही रखे गए कि रिश्तिया जिहड़ी इन्हां दी मर्यादा है, जिहड़े साडे फर्ज आ, असीं इन्हां नूं ना भुल जाइए, जिहड़े पवित्र रिश्ते आ साडे, जिन्हां दी अहमियत अज दे दौर दे विच किते ना किते थोड़ी जी घटदी जा रही है। सो उन्हां नूं संभाल करन दी लोड़ है। सो थोड़े जे जिहड़ी आपां ना समझी वल तुर पए आ, है ना, जिहड़ियां फालतू दी चीज़ां वल तुर पए आ, इन्हां पवित्र इन्हां रिश्तिया नूं छड्ड के, सो उन्हां नूं थोड़ा जिहा याद करवाउण लई ये दिन रखे गए हैं कि हर साल फिर इन्हां दे उपर गल हुंदी आ, चर्चा हुंदी आ। सो अज आपां वी इस तरीके नाल गल्लबात कर रहे हैं, और भैण भरा इक ओह दोस्त कह लो, है ना, जिहड़े आपदे नाल बचपन दे विच आपां घर च रहिंदे आ, लड़ाई झगड़े तो चलो हर घर च हुंदे आ, और भैण भरा दे लड़ाई झगड़े कोई ओह नहीं हुंदे, इह रिश्ते गिले जी हुंदे आ, एवें छोटे मोटे। सो पर भैण भरा ही ओह हुंदा जिहड़ा औखे वेले भी एक दूजे दे साथ हुंदा। सो वैसे तुहानूं दसण दी तां बारी लोड़ नहीं हैगी, तुसीं की कहना चाहुंदे हो, या तुहाडा भैण भरा दे नाल तुहाडा किदां दा रिलेशन है, या तुहाडी कोई याद कोई इदां दी जुड़ी हुई है जिहड़ी अज बहुत याद करदे हो तुसीं, या है ना, विआह तों बाद देसो परदेस भी हो जांदे आ। सो उस तरीके दी गल्लां बातां तुसीं इस प्रोग्राम च सांझियां कर सकदे हो साडे नाल, तुहाडे भैण भरा दे नाल, जिहड़े भी प्रोग्राम देख रहे ने, या उहनां नूं कॉल करके दस सकदे हो। फिलहाल जगमीत मान लई गाना रेडी है, ओह इंजॉय करदे आ। हेलो हेलो, सत श्री अकाल जी। सत श्री अकाल सर, की नाम है जी, कित्थों गल करदे हो? सर मेरा नाम जसकीर सिंह, मैं टांडे तो गल करदा पिया। टांडे तो गल करदे हो, वेलकम है तुहाडा, गाना केड़े सिंगर दा सुनना तुसी? सर सिद्धू मूसे वाले दा। सिद्धू मूसे वाले दा, ते करदे की हो? सर मैं स्टडी कंप्लीट हुई, मेरी स्टडी कंप्लीट हुई है, ते हुण अगे की विचार है?
ਸਰ ਕੁਛ ਨਹੀਂ ਫੋਰਨ ਦਾ ਹੀ ਵਿਚਾਰ ਹੈ ਜੀ ਫੋਰਨ ਦਾ ਹੀ ਵਿਚਾਰ ਹੈ ਤੇ ਇਹ ਦੱਸੋ ਕਿੰਨੇ ਭੈਣ ਭਰਾ ਹੋ ਤੁਸੀਂ ਸਰ ਮੇਰੀ ਇੱਕ ਸਿਸਟਰ ਆ ਅੱਛਾ ਜੀ ਤੇ ਇਹ ਦੱਸੋ ਕਿ ਉਹਨਾਂ ਦੇ ਨਾਲ ਬਣਦੀ ਹੈ ਕਿ ਥੋੜਾ ਜਿਹਾ ਚੱਲਦਾ ਰਹਿੰਦਾ ਤਕਰਾਰ ਨਹੀਂ ਸਰ ਬਣਦੀ ਪੂਰੀ ਬਣਦੀ ਆ ਵੱਡੇ ਆ ਛੋਟੇ ਆ ਤੁਹਾਡੇ ਤੋਂ ਸਰ ਵੱਡੇ ਆ ਵੱਡੇ ਆ ਫਿਰ ਤਾਂ ਤੁਹਾਨੂੰ ਪਿਆਰ ਹੀ ਮਿਲਦਾ ਹੋਣਾ ਲਾਡਲੇ ਹੋਵੋਗੇ ਲੱਗਦਾ छोटे भरा फिर पूरे नजारे लेंदे होंगे पर इस चीज का कदी गलत फायदा तो नहीं चक्या है ना कि झूठ झाट बोल के भैन की सिफारिश लवा देंदे होवो अगे जिथे कि मम्मी डैडी ना मानते हो बहुत बारी ऐसा हुई कोई किस्सा शेयर करना चाहो हासे वाला ਫੜੇ ਗਏ ਹੋਵੋ ਜਦੋਂ ਹਾਂਜੀ ਜਦੋਂ ਫੜੇ ਗਏ ਹੋਵੋ ਤੁਹਾਡੀ ਚੋਰੀ ਫੜੀ ਗਈ ਹੋਵੇ ਮੰਮੀ ਡੈਡੀ ਨੂੰ ਪਤਾ ਲੱਗ ਗਿਆ ਕਿ ਇੱਥੇ ਤਾਂ ਮੁੰਡੇ ਨੇ ਝੂਠ ਬੋਲਿਆ ਸੀ ਸਰ ਇਦਾਂ ਤਾਂ ਚਲੋ ਕੋਈ ਵੀ ਨਹੀਂ ਹੋਈ ਇਦਾਂ ਦੀ ਕੋਈ ਵੀ ਨਹੀਂ ਹੋਈ ਇਦਾਂ ਦਾ ਕੁਝ ਕਰਨਾ ਵੀ ਨਹੀਂ ਆ ਬਾਕੀ ਭੈਣ ਭਰਾ ਦਾ ਜਿਹੜਾ ਰਿਸ਼ਤਾ ਆ ਉਹਦੀ ਰਿਸਪੈਕਟ ਹਮੇਸ਼ਾ ਬਣਾ ਕੇ ਰੱਖਣੀ ਆ ਥੈਂਕ ਯੂ ਸੋ ਮਚ ਰਾਜੇ ਕਾਲ ਕਰਨ ਲਈ ਤੇ ਗੱਲ ਵੀ ਆ ਹਨਾ ਸੱਚੀ ਆ ਉਹ ਤੁਸੀਂ ਕਿਤੇ ਨਾ ਕਿਤੇ ਆਪਣੇ ਤੇ ਵੀ ਰਿਲੇਟ ਕਰ ਰਹੇ ਹੋਵੋਗੇ ਕਿ ਘਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਹੁੰਦਾ ਵੀ ਆ ਔਰ ਭੈਣਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਔਰ ਔਰਤ ਜ਼ਿਆਦਾ ਜਿੰਨੀਆਂ ਵੀ ਹਨਾ ਮਾਵਾਂ ਧੀਆਂ ਸਭ ਦੀ ਰਿਸਪੈਕਟ ਕਰਿਆ ਕਰੋ ਸਭ ਤੋਂ ਪਹਿਲਾਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਅੱਗੇ ਹੋਰ ਗੱਲਾਂ ਕਰਾਂਗੇ ਨੈਕਸਟ ਕਾਲਰ ਨਾਲ ਵੀ ਕਰਾਂਗੇ ਫਿਲਹਾਲ ਗਾਣਾ ਰੈਡੀ ਹੈ ਬਾਈ ਸਿੱਧੂ ਮੂਸੇਵਾਲਾ ਦਾ ਇੰਜੋਏ ਕਰਦੇ ਹਾਂ ਕਾਲਰ ਰੈਡੀ ਗੱਲ ਕਰਦੇ ਹਾਂ ਹੈਲੋ ਹੈਲੋ ਗਰੀਬੀ ਰੇਖਾ ਵਿੱਚੋਂ ਉੱਠ ਬਣਨਾ ਸਤਾਰ ਕਲਮ ਦੇ ਨਾਲ ਬੰਨ ਦੇਣਾ ਸੱਭਿਆਚਾਰ ਕਦਮ ਨਾਲ ਕਦਮ ਵਧਾਉਂਦਾ ਰਹੇ ਬੰਦਾ ਕਹਿੰਦਾ ਮੰਜ਼ਿਲ ਸਾਡੇ ਤੋਂ ਦੂਰ ਕਿੱਥੇ ਆ ਇਹ ਤਾਂ ਖਿਡਾਰੀਆਂ ਲਿਖਾਰੀਆਂ ਨੇ ਹੱਲਾ ਮਾਰਿਆ ਕੌਣ ਜਾਣਦਾ ਸੀ ਮਿੱਤਰੋ ਹਠੂਰ ਕਿੱਥੇ ਆ ਕੌਣ ਜਾਣਦਾ ਸੀ ਮਿੱਤਰੋ ਹਠੂਰ ਕਿੱਥੇ ਆ ਕਿਆ ਬਾਤ ਹੈ ਵੈਲਕਮ ਹੈ ਸਵਾਗਤ ਹੈ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਮਾਲਵੇ ਦੇ ਮਸ਼ਹੂਰ ਪਿੰਡ ਹਠੂਰ ਤਹਿਸੀਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਤੋਂ ਇਕਬਾਲ ਸਿੰਘ ਬੋਲ ਰਿਹਾ ਜੀ ਸਵਾਗਤ ਹੈ ਇਕਬਾਲ ਜੀ ਤੁਹਾਡਾ ਪ੍ਰੋਗਰਾਮ 'ਚ ਐਜ਼ ਯੂਜ਼ੂਅਲ ਬਹੁਤ ਹੀ ਖੂਬਸੂਰਤ ਜੀਆਂ ਸਤਰਾਂ ਔਰ ਮੈਂ ਕਹਿੰਦਾ ਜੀ ਥੈਂਕ ਯੂ ਮਿਹਰਬਾਨੀ ਜੀ ਖਿਡਾਰੀਆਂ ਲਖਾਰੀਆਂ ਨੇ ਹਠੂਰ ਫੇਮਸ ਕੀਤਾ ਨਾ ਉੱਥੇ ਕਿਤੇ ਨਾ ਕਿਤੇ ਤੁਹਾਡਾ ਵੀ ਹੁਣ ਯੋਗਦਾਨ ਹੈ ਉਹਦੇ 'ਚ ਬਿਲਕੁਲ ਜੀ ਬਿਲਕੁਲ ਪਤਾ ਕੀ ਆ ਮੈਂ ਤੁਹਾਨੂੰ ਦੱਸਦਾ ਥੋੜੇ ਦਿਨ ਹੋ ਗਏ ਕੋਈ ਆ ਗਿਆ ਇੱਥੇ ਕਹਿੰਦਾ ਯਾਰ ਕਮਾਲ ਹੀ ਕਰਤੀ ਕਹਿੰਦਾ ਚੜ੍ਹਦੀ ਕਲਾ ਟਾਈਮ ਟੀਵੀ 'ਚ ਪੂਰਾ ਛਾਇਆ ਪਿਆ ਸੀ ਮੈਂ ਕਿਹਾ ਭਰਾਵਾ ਉਹਨਾਂ ਦੇ ਪ੍ਰੋਗਰਾਮ ਵਧੀਆ ਵਧੀਆ ਆਉਂਦੇ ਆ ਦੇਖਦੇ ਆ ਫਿਰ ਚੱਲ ਸਾਨੂੰ ਵੀ ਹਿੱਸਾ ਲੈ ਲਈ ਦਾ ਮੌਕਾ ਮਿਲ ਜਾਂਦਾ ਸਾਨੂੰ ਸਾਡੀ ਬਿਲਕੁਲ ਜੀ ਬਿਲਕੁਲ ਕਹਿੰਦੇ ਆ ਨਾ ਕਿ ਜੈਸੀ ਸੰਗਤ ਹੁੰਦੀ ਆ ਰੰਗਤ ਵੈਸੀ ਹੋ ਜਾਂਦੀ ਹੈ ਹਮੇਸ਼ਾ ਕਹਿੰਦੇ ਆ ਕਿ ਚੰਗੀ ਸੰਗਤ ਦਾ ਹੀ ਕਹਿੰਦੇ ਕਿ ਸਾਥ ਕਰਨਾ ਚਾਹੀਦਾ ਔਰ ਹਮੇਸ਼ਾ ਆਪਾਂ ਗੱਲ ਵੀ ਇੱਥੇ ਇਹੀ ਕਰਦੇ ਆ ਮੈਂ ਤੁਹਾਨੂੰ ਸੁਣਾਉਂਦਾ ਜੀ ਚੰਦਨ ਸਜਾਂਦਾ ਨਿੰਮ ਵਿੱਚੋਂ ਆਵੇ ਜੀ ਪਰਸ ਦੇ ਨਾਲ ਲੋਹਾ ਲੱਗ ਜਾਵੇ ਜੀ ਕਹਿੰਦਾ ਚੰਦਨ ਦੇ ਮਤਲਬ ਨਿੰਮ ਦੇ ਵਿੱਚੋਂ ਚੰਦਨ ਦੀ ਸੁਗੰਧ ਆਉਣ ਲੱਗ ਜਾਂਦੀ ਹੈ ਨਿੰਮ ਦਾ ਦਰਖਤ ਚੰਦਨ ਦੇ ਦਰਖਤ ਦੇ ਕੋਲੇ ਹੋਵੇ ਉਹਦੇ ਚੋਂ ਵੀ ਬਿਲਕੁਲ ਇਸ ਕਰਕੇ ਹੁਣ ਆਪਾਂ ਚੰਗਾ ਸੰਗ ਕਰਦੇ ਹਾਂ ਅਸਰ ਤਾਂ ਫਿਰ ਆਪਣੇ ਤੇ ਹੋਊਗਾ ਹੀ ਨਾ ਜਦੋਂ ਅਸੀਂ ਚੜ੍ਹਦੀ ਕਲਾ ਟਾਈਮ ਟੀਵੀ ਦਾ ਸੰਗ ਕਰਦੇ ਹਾਂ ਔਰ ਕਰਦੇ ਰਹਿਣਾ ਜੀ ਸੰਗ ਇਹ ਸਾਥ ਤੁਹਾਡਾ ਚਾਹੀਦਾ ਹਮੇਸ਼ਾ ਸਾਰਿਆਂ ਦਾ ਹੀ ਚਾਹੀਦਾ ਹੈ ਸਾਥ ਬਣਾ ਕੇ ਰੱਖਣਾ ਇਕਬਾਲ ਜੀ ਗਾਣਾ ਦੱਸ ਦਿਓ ਸਿੰਗਰ ਕਿਹੜੇ ਦਾ ਸੁਣਨਾ ਤੁਸੀਂ ਹੈਲੋ ਕਾਲ ਕੱਟ ਗਿਆ ਕਾਕੇ ਦਾ ਸੁਣਨਾ ਚਾਹੁੰਦੇ ਹੋ ਜੀ ਸ਼ੁਕਰੀਆ ਜੀ ਕਾਲ ਕਰਨ ਲਈ ਧੰਨਵਾਦ ਹੈ ਸੋ ਹਮੇਸ਼ਾ ਹੀ ਇੱਦਾਂ ਦੀ ਗੱਲ ਕਰਦੇ ਹਾਂ ਚਲੋ ਚਾਹੀਦਾ ਵੀ ਹੈ ਔਰ ਤੁਸੀਂ ਇਹ ਦੇਖੋ ਕਿ ਆਪਾਂ ਕੀ ਕਰਦੇ ਹਾਂ ਆਪਦੇ ਸ਼ਹਿਰ ਨੂੰ ਲੈ ਕੇ ਜਾਂ ਆਪਦੇ ਪਿੰਡ ਨੂੰ ਲੈ ਕੇ ਜਾਂ ਆਪਦੀ ਕੰਟਰੀ ਨੂੰ ਲੈ ਕੇ ਅਸੀਂ ਕੋਈ ਇੱਦਾਂ ਦਾ ਕੰਮ ਕਰਦੇ ਹਾਂ ਕਿ ਜਿਹਦੇ ਨਾਲ ਅਸੀਂ ਆਪਦੇ ਏਰੀਏ ਦੀ ਹੀ ਸ਼ੋਭਾ ਵਧਾਈਏ ਹੋਈਏ ਸੋ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹਦੇ ਨਾਲ ਆਪਣੀ ਵੀ ਇੱਕ ਤਾਂ ਪਰਸਨੈਲਿਟੀ ਡਿਵੈਲਪ ਹੋ ਜਾਂਦੀ ਹੈ ਆਪਣੀ ਸ਼ਖਸੀਅਤ 'ਚ ਵਾਧਾ ਹੁੰਦਾ ਪਲੱਸ ਆਪਣਾ ਜਿਹੜਾ ਹੋਰ ਸ਼ਹਿਰ ਪਿੰਡ ਕਸਬਾ ਉਹਦਾ ਵੀ ਨਾਮ ਹੁੰਦਾ ਸੋ ਉਹਨਾਂ ਵਿੱਚ ਛੋਟੇ ਛੋਟੇ ਯੋਗਦਾਨ ਪਾਇਆ ਕਰੋ ਚਾਹੇ ਸਫਾਈ ਨੂੰ ਲੈ ਕੇ ਹੋਏ ਚਾਹੇ ਵਾਤਾਵਰਨ ਨੂੰ ਲੈ ਕੇ ਹੋਏ ਚਾਹੇ ਕੋਈ ਵੀ ਸਮਾਜ ਸੇਵੀ ਕੰਮ ਹਨਾ ਹੈਗਾ ਉਹਦੇ 'ਚ ਛੋਟਾ ਮੋਟਾ ਯੋਗਦਾਨ ਜ਼ਰੂਰ ਪਾਇਆ ਕਰੋ ਫਿਲਹਾਲ ਗਾਣਾ ਰੈਡੀ ਹੈ ਗਾਣਾ ਇੰਜੋਏ ਕਰਦੇ ਹਾਂ ਕਾਲਰ ਰੈਡੀ ਗੱਲ ਕਰਦੇ ਹਾਂ ਹੈਲੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਨਾਮ ਕੀ ਹੈ ਜੀ ਕਿੱਥੋਂ ਗੱਲ ਕਰਦੇ ਹੋ ਮੈਂ ਗੰਗਾਨਗਰ ਤੋਂ ਬੋਲਦਾ ਹਾਂ ਮੇਰਾ ਨਾਮ ਹੈ ਸ਼ਿਵਾਲ ਸਿੰਘ ਝੁੰਮਰ ਵੈਲਕਮ ਹੈ ਤੁਹਾਡਾ ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ ਗੁਰਨਾਮ ਭੁੱਲਰ ਦਾ ਸੁਣਾ ਦੇ ਜੀ ਗੁਰਨਾਮ ਭੁੱਲਰ ਦਾ ਸੁਣਨਾ ਚਾਹੁੰਦੇ ਹੋ ਤੇ ਸਰ ਕਰਦੇ ਕੀ ਹੋ ਤੁਸੀਂ ਖੇਤੀਬਾੜੀ ਦਾ ਕੰਮ ਕਰਦੇ ਹਾਂ ਜੀ ਅਸੀਂ ਖੇਤੀਬਾੜੀ ਦਾ ਕੰਮ ਕਰਦੇ ਹੋ ਤੇ ਕਿੰਨੇ ਭੈਣ ਭਰਾ ਹੋ ਇਹ ਦੱਸੋ ਅਸੀਂ ਚਾਰ ਭੈਣਾਂ ਦੋ ਭਰਾ ਜੀ ਅਸੀਂ ਚਾਰ ਭੈਣਾਂ ਦੋ ਭਰਾ ਹੋ ਤੁਸੀਂ ਤੇ ਇਹ ਦੱਸੋ ਕਿ
ਬਚਪਨ ਕਿੱਦਾਂ ਦਾ ਰਿਹਾ ਤੁਹਾਡਾ ਅੱਜ ਦੇ ਬੱਚਿਆਂ ਦੇ ਅਕੋਰਡਿੰਗ ਜੇ ਮੈਂ ਗੱਲ ਕਰਾਂ ਅੱਜ ਭੈਣ ਭਰਾਵਾਂ ਦਾ ਦਿਵਸ ਹੈ ਵੈਸੇ ਇਹ ਦੱਸਦਾ ਪਹਿਲਾਂ ਤੇ ਅੱਜ ਭੈਣ ਭਰਾਵਾਂ ਦਾ ਦਿਵਸ ਹੈ ਜੀ ਉਹਦੀਆਂ ਵਧਾਈਆਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਤੇ ਆਪਾਂ ਉਹਦੇ ਉੱਪਰ ਚਰਚਾ ਕਰ ਰਹੇ ਹਾਂ ਕਿ ਚਲੋ ਅੱਜ ਦੇ ਦਿਨ ਕਿਤੇ ਨਾ ਕਿਤੇ ਬੰਦਾ ਬੈਠ ਕੇ ਉਹ ਪੁਰਾਣੀਆਂ ਯਾਦਾਂ ਤਾਜ਼ੀਆਂ ਕਰ ਲੈਂਦਾ ਕੋਈ ਯਾਦ ਤਾਜ਼ੀ ਕਰਨਾ ਚਾਹੋ ਸਾਡੇ ਨਾਲ ਦੇਖੋ ਚਿਹਰੇ ਤੇ ਸਮਾਈਲ ਆ ਗਈ ਹੈ ਕੁਛ ਤਾਂ ਯਾਦ ਆਇਆ ਤੁਹਾਨੂੰ ਕੁੱਟ ਕਿੰਨੀ ਕੁ ਖਾਧੀ ਹੈ ਭੈਣਾਂ ਤੋਂ ਇਹ ਦੱਸੋ ਕੀ ਕਹਿ ਰਹੇ ਹੋ ਜੀ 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 ਮੈਂ ਗੱਲ ਇਹ ਕਰ ਰਿਹਾ ਕਿ ਭੈਣਾਂ ਤੋਂ ਕੁੱਟ ਕਿੰਨੀ ਕੁ ਖਾਧੀ ਹੈ ਖਾਧੀ ਹੈ ਕਦੀ ਇਹ ਅੱਛੀ ਗੱਲ ਹੈ ਵੈਸੇ ਭੈਣਾਂ ਦੀ ਕੁੱਟ ਖਾ ਲੈਣੀ ਚਾਹੀਦੀ ਹੈ ਬਹੁਤ ਕੁਛ ਸਿੱਖਣ ਨੂੰ ਮਿਲਦਾ ਵੈਸੇ ਭੈਣਾਂ ਤੋਂ ਕਿਸਮਤ ਵਾਲੇ ਆ ਮੁੰਡੇ ਵੀ ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ ਨੇ ਕਿਉਂਕਿ ਕਿਤੇ ਨਾ ਕਿਤੇ ਸਮਾਜ 'ਚ ਜਦੋਂ ਵਿਚਰਦੇ ਆ ਨਾ ਤਾਂ ਉਹ ਚੀਜ਼ਾਂ ਦਾ ਅਹਿਸਾਸ ਬਣਿਆ ਰਹਿੰਦਾ ਹੈ ਕਿ ਕਿਸੇ ਵਿਮਨ ਦੀ ਕਿਸੇ ਔਰਤ ਦੀ ਇੱਕ ਰਿਸਪੈਕਟ ਕੀ ਹੁੰਦੀ ਹੈ ਸੋ ਇਹ ਚੀਜ਼ਾਂ ਹੋਣੀਆਂ ਜ਼ਰੂਰੀ ਆ ਸੋ ਰਿਸਪੈਕਟ ਬਣਾ ਕੇ ਰੱਖੋ ਸਿਰਫ ਇੰਨਾ ਕੁ ਕਹਿਣਾ ਚਾਹੁੰਦਾ ਰਿਸਪੈਕਟ ਕਰਿਆ ਕਰੋ ਯਾਰ ਕੁੜੀਆਂ ਦੀ ਅਤੇ ਹੁਣ ਗਾਣਾ ਸੁਣਾਵਾਂਗੇ ਪਰ ਨੈਕਸਟ ਕਾਲਰ ਨਾਲ ਗੱਲ ਕਰਦੇ ਹਾਂ ਹੈਲੋ ਹੈਲੋ ਸਤਿ ਸ੍ਰੀ ਅਕਾਲ ਜੀ ਲੰਘੇ ਆਓ ਜੀ ਪੈਰੀ ਪੈਣਾ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਵਾਹ ਜੀ ਵਾਹ ਮੈਂ ਕਹਿੰਦਾ ਜਿੰਨੀਆਂ ਤੁਸੀਂ ਮੈਨੂੰ ਦੁਆਵਾਂ ਦਿੰਦੇ ਹੋ ਨਾ ਜੀ ਇਹ ਦੇਖਿਓ ਕਿਤੇ ਮੈਂ ਰਿਕਾਰਡ ਹੀ ਨਾ ਪਾਰ ਕਰਦਾ ਉਮਰਾਂ ਸ਼ੁਕਰੀਆ ਜੀ ਸ਼ੁਕਰੀਆ ਮੈਂ ਤਾਂ ਬਸ ਦੁਆਵਾਂ ਦਾ ਭੁੱਖਾ ਤੁਹਾਡੀ ਜਿਹੜੀਆਂ ਬਲੈਸਿੰਗਸ ਹੈ ਉਹਨਾਂ ਦਾ ਭੁੱਖਾ ਸ਼ੁਕਰੀਆ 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 ਸਵਾਗਤ ਹੈ ਤੁਹਾਡਾ ਪ੍ਰੋਗਰਾਮ ਚ ਮੈਂ ਜਾਣਦਾ ਨਾਮ ਦੱਸਣਾ ਤੇ ਸ਼ਹਿਰ ਦਾ ਨਾਮ ਦੱਸਣਾ ਸਵਾਗਤ ਹੈ ਆਂਟੀ ਜੀ ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ ਗੁਰਨਾਮ ਭੁੱਲਰ ਦਾ ਜ਼ਰੂਰ ਸੁਣਾਵਾਂਗੇ ਆਂਟੀ ਜੀ ਅੱਜ ਭੈਣ ਭਰਾਵਾਂ ਦੇ ਉੱਪਰ ਥੋੜੀ ਜਿਹੀ ਚਰਚਾ ਕਰ ਰਹੇ ਹਾਂ ਅੱਜ ਆਪਾਂ ਕੀ ਯਾਦ ਆਉਂਦਾ ਤੁਹਾਨੂੰ ਸਹੁਰਿਆਂ ਦੇ ਵਿੱਚ ਆ ਕੇ ਤੇ ਅੱਜ ਦੇ ਦਿਨ ਜੇ ਮੈਂ ਗੱਲ ਕਰਾਂ ਤੇ ਸਭ ਤੋਂ ਪਹਿਲਾਂ ਆਪਣੇ ਭੈਣ ਭਰਾਵਾਂ ਦੇ ਜੇ ਯਾਦ ਕਰੋ ਤਾਂ ਕੀ ਯਾਦ ਆਉਂਦੀ ਹੈ ਸਭ ਤੋਂ ਪਹਿਲੀ ਗੱਲ ਅਸੀਂ ਨਾ ਤਿੰਨ ਭੈਣਾਂ ਤੇ ਚਾਰ ਭਰਾ ਸੀ ਅੱਛਾ ਜੀ ਹੁਣ ਨਹੀਂ ਹੈਗੇ ਵਾਹ ਜੀ ਵਾਹ ਇਹ ਤਾਂ ਸਭ ਤੋਂ ਵੱਡਾ ਫਾਇਦਾ ਹੁੰਦਾ ਹੈ ਘਰ ਚ ਫਿਰ ਜੀ ਬਾਕੀ ਜੀ ਮੈਨੂੰ ਪਤਾ ਜਿਸ ਘਰ ਚ ਤੁਹਾਡੇ ਵਰਗੇ ਇੰਨੇ ਪਿਆਰੇ ਜੇ ਵੱਡੇ ਭੈਣ ਹੋਣ ਤੇ ਉਸ ਘਰ ਦੇ ਜਿਹੜੇ ਛੋਟੇ ਭੈਣ ਭਰਾ ਉਹ ਵੀ ਬਹੁਤ ਹੀ ਪਿਆਰੇ ਜਿਹੇ ਹੋਣਗੇ ਆਪਣੀ ਛੋਟੇ ਭੈਣ ਭਰਾਵਾਂ ਨੂੰ ਤੁਸੀਂ ਕੁੱਟਦੇ ਵੀ ਸੀ ਕਦੀ ਝਿੜਕਾਂ ਝੁੜਕਾਂ ਮਾਰਦੇ ਸੀ ਏਦਾਂ ਦਾ ਕੁਛ ਪਿਆਰ ਵੀ ਕਰ ਲੈਂਦੇ ਸੀ ਕਿ ਅੱਗੇ ਮੰਮੀ ਤੱਕ ਨਾ ਗੱਲ ਪਹੁੰਚ ਜਾਏ ਡੈਡੀ ਤੱਕ ਨਾ ਪਹੁੰਚ ਜਾਏ ਏਦਾਂ ਦੇ ਵੀ ਕਦੇ ਕੁਛ ਹੁੰਦਾ ਸੀ ਕੀ ਆ ਯਾਰ ਹੁਣ ਹਾਂ ਸੋ ਦੇਖੋ ਇੱਕ ਇਨਸਾਨ ਦੀ ਲਾਈਫ ਦੇ ਵਿੱਚ ਕਿੰਨੀਆਂ ਸਾਰੀਆਂ ਯਾਦਾਂ ਹੁੰਦੀਆਂ ਨੇ ਹਨਾ ਕਿ ਕਿੰਨਾ ਕੁਛ ਉਹਨੇ ਲਾਈਫ ਦੇ ਵਿੱਚ ਦੇਖਿਆ ਹੁੰਦਾ ਔਰ ਇੱਕ ਔਰਤ ਨੇ ਹਨਾ ਕਿੰਨੀ ਉਹਦੀ ਜ਼ਿੰਦਗੀ ਹਾਂ ਪਹਿਲੇ ਪੇਕੇ ਆ ਇੱਕ ਬੇਟੀ ਹੁੰਦੀ ਹੈ ਫਿਰ ਹਨਾ ਫਿਰ ਇੱਕ ਪਤਨੀ ਬਣਦੀ ਹੈ ਫਿਰ ਇੱਕ ਮਾਂ ਬਣਦੀ ਹੈ ਹਨਾ ਕਿੰਨੇ ਕਿੰਨੇ ਰੂਪ ਹੈ ਇੱਕ ਔਰਤ ਦੇ ਔਰ ਇਹ ਜਿੰਨੇ ਵੀ ਰੂਪ ਆ ਸਾਰੇ ਹੀ ਸਤਿਕਾਰਯੋਗ ਹੈਗੇ ਨੇ ਸੋ ਤਾਂ ਕਰਕੇ ਕਿ ਇਸ ਪ੍ਰੋਗਰਾਮ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਤੁਹਾਡੇ ਚਿਹਰੇ ਦੇ ਉੱਪਰ ਸਮਾਈਲ ਆ ਤੁਹਾਡੀਆਂ ਜਿਹੜੀਆਂ ਯਾਦਾਂ ਹੈ ਉਹਨਾਂ ਨੂੰ ਬਰਕਰਾਰ ਰੱਖਣ 'ਚ ਅਸੀਂ ਸਫਲ ਹੋ ਜਾਂਦੇ ਹਾਂ ਜਦੋਂ ਤੁਸੀਂ ਹੱਸਦੇ ਹੋ ਸੋ ਸ਼ੁਕਰੀਆ ਜਿੰਨਾ ਵੀ ਪਿਆਰ ਕਰਦੇ ਹੋ ਬਸ ਜੁੜੇ ਰਹਿਣਾ ਹੈ ਤੁਸੀਂ ਪ੍ਰੋਗਰਾਮ ਦੇ ਨਾਲ ਫਿਲਹਾਲ ਮਨਜੀਤ ਜੀ ਦੇ ਲਈ ਗਾਣਾ ਰੈਡੀ ਹੈ ਜੀ ਇੱਕ ਇੰਜੋਏ ਕਰਦੇ ਹਾਂ ਅਗਲੇ ਕਾਲਰ ਨਾਲ ਗੱਲ ਕਰਦੇ ਹਾਂ ਹੈਲੋ ਸਤਿ ਸ੍ਰੀ ਅਕਾਲ ਜੀ ਵੈਲਕਮ ਸਵਾਗਤ ਨਾਮ ਕੀ ਹੈ ਕਿੱਥੋਂ ਗੱਲ ਕਰ ਰਹੇ ਹੋ ਸਵਾਗਤ ਹੈ ਸਵਾਗਤ ਹੈ ਰਤਨ ਜੀ ਤੁਹਾਡਾ ਪ੍ਰੋਗਰਾਮ ਚ ਔਰ ਤੁਸੀਂ ਵਾਕਈ ਰਤਨ ਹੋ ਇੱਕ ਸਾਡੇ ਪ੍ਰੋਗਰਾਮ ਦੇ ਔਰ ਕਿਆ ਖੂਬਸੂਰਤ ਗੱਲਾਂ ਕਰਦੇ ਹੋ ਕਿਆ ਖੂਬਸੂਰਤ ਚੀਜ਼ਾਂ ਦੀ ਜਾਣਕਾਰੀ ਵੀ ਲੈ ਕੇ ਆਉਂਦੇ ਹੋ ਸਾਡੇ ਪ੍ਰੋਗਰਾਮ ਚ ਅੱਜ ਇਹ ਦੱਸੋ ਪਹਿਲਾਂ ਤਾਂ ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ
सरताज जी का सुनना चाहते हो जरूर सुनावांगे। रतन जी अज भैन भरा दिवस हैगा, पहला तो बहुत बहुत वधाइया जी तुहानू भी ते तुहाडे भैन भरावां नू भी। ते अज आपां गल्लां बातां इह कर रहे हैं कि आपां जिहड़े कुछ पल कुछ लम्हे जिहड़े आपदे भैन भरावां नाल बिताए हुंदे आ, हैना, जिहड़ा समां आपां कढ़िया हुंदा बचपन होए चाहे जवानी होए, कुछ खट्टियां मिठियां जिहियां यादां हुंदियां है जिन्हां नू ता उमर बंदा याद दा किते ना किते करदा। ਤੁਸੀਂ ਪਹਿਲਾਂ ਤਾਂ ਇਹ ਦੱਸੋ ਕਿੰਨੇ ਭੈਣ ਭਰਾ ਹੋ ਤੇ ਕਿਹੜੀ ਐਸੀ ਕੋਈ ਯਾਦ ਹੈਗੀ ਆ ਜੁੜੀ ਹੋਈ ਜਿਹੜੀ ਅਕਸਰ ਯਾਦ ਕਰਦੇ ਹੋ ਕਿ ਕਿਆ ਸਮਾਂ ਸੀ? ਦੇਖੋ ਜੀ, ਅਸੀਂ ਪਰਮਾਤਮਾ ਦੀ ਦਇਆ ਹੀ ਸਾਡੇ ਤੇ ਸਾਡੇ ਮਾਂ ਪਿਓ ਦੀ ਅਸੀਂ ਪੰਜ ਭੈਣਾਂ ਤੇ ਪੰਜ ਭਰਾ ਤੇ ਮੈਂ ਸਭ ਤੋਂ ਛੋਟਾ। ਕਿਆ ਬਾਤ ਹੈ! ਤੇ ਮੇਰੀ ਭੈਣ ਮੈਂ ਬੱਚੇ ਦੀ ਆਦਤ ਹੁੰਦੀ ਨਾ ਸਕੂਲੇ ਨਹੀਂ ਗਾ ਜਾਣਾ, ਮੈਨੂੰ ਉਹਨੇ ਰੋਜ਼ਾਨਾ ਡੇਲੀ ਪਿਆਰ ਕਰਕੇ ਤੇ ਮੈਂ ਸਕੂਲੇ ਛੱਡ ਕੇ ਆਉਣਾ। ਭੈਣ ਭਰਾਵਾਂ ਨੀ ਜਾਂਦਾ ਨਾ, ਤੁਸੀਂ ਕਹਿੰਦੇ ਮੈਂ ਤਾਂ ਸਕੂਲ ਜਾਣ ਦਾ ਵੀ ਸ਼ੌਕ ਨੀ ਯਾਰ, ਤੁਸੀਂ ਸਾਬਕਾ ਸਰਪੰਚ ਲਾਉਂਦੇ ਹੋ ਨਾਲ, ਦੇਖੋ ਨਾਮ ਦੇ। ਸੋ ਇਹ ਚੀਜ਼ਾਂ ਹੁੰਦੀਆਂ ਨੇ ਜਿਹੜੇ ਭੈਣ ਭਰਾ ਆ ਉਹਨਾਂ ਨੂੰ ਹੀ ਫਿਕਰ ਹੁੰਦਾ ਕਿਉਂਕਿ ਵੱਡੇ ਆ ਉਹਨਾਂ ਨੇ ਇਹਨਾਂ ਚੀਜ਼ਾਂ। ਦੋ ਸਾਲ ਪਹਿਲਾਂ ਮੇਰਾ ਤੇ ਚੂੜਾ ਟੁੱਟ ਗਿਆ ਜੀ, ਤੇ ਮੇਰਾ ਭਰਾ ਮੇਰੇ ਤੋਂ ਵੱਡਾ ਜਿਹੜਾ ਗਵਾਲੀਆ ਰਹਿੰਦਾ ਵਾ, ਉਹਨੂੰ ਮੈਂ ਜਦੋਂ ਫੋਨ ਕੀਤਾ ਤੇ ਮੈਂ ਹਸਪਤਾਲ ਦਾਖਲ ਹੋਣਾ, ਉਦੋਂ ਹੀ ਆਇਆ ਉਹ। ਇਹ ਅੱਜ ਕੱਲ੍ਹ ਭੈਣ ਭਰਾ ਕੋਈ ਬਣਦਾ ਨੀਗਾ। ਬਿਲਕੁਲ ਜੀ ਬਿਲਕੁਲ, ਅੱਜ ਕੱਲ੍ਹ ਦਾ ਸਮਾਂ ਇੱਦਾਂ ਦਾ ਹੋ ਚੁੱਕਾ ਹੈ, ਤਾਂ ਹੀ ਇਹ ਚੀਜ਼ਾਂ ਪ੍ਰੋਗਰਾਮ 'ਚ ਆਪਾਂ ਗੱਲ ਕਰ ਰਹੇ ਹਾਂ। ਸ਼ੁਕਰੀਆ ਪਹਿਲਾਂ ਤਾਂ ਸਰਪੰਚ ਸਾਹਿਬ ਕਾਲ ਕਰਨ ਲਈ। ਲਾਈਵ ਪ੍ਰੋਗਰਾਮ 'ਚ ਗੱਲ ਕਰਨ ਦਾ ਮਕਸਦ ਕੀ ਹੈ ਕਿ ਜਿਹੜੀ ਅੱਜ ਦੀ ਪੀੜ੍ਹੀ ਹੈ, ਅੱਜ ਦੀ ਨੌਜਵਾਨ ਪੀੜ੍ਹੀ ਦੀ ਗੱਲ ਕਰੀਏ, ਅਤੇ ਅੱਜ ਦੇ ਦੌਰ ਦੇ ਵਿੱਚ ਜਿਹੜਾ ਕਹਿੰਦੇ ਨਾ ਟਾਈਮ ਦੇ ਅਕੋਰਡਿੰਗ ਸੋਚ ਦੇ ਵਿੱਚ ਬਦਲਾਵ ਆ ਜਾਂਦਾ, ਸੋਚ ਚੇਂਜ ਹੋ ਜਾਂਦੀ ਹੈ। ਸੋ ਸੋਚ ਚੇਂਜ ਹੋ ਜਾਂਦੀ ਹੈ ਡਜ਼ਨ ਮੈਟਰ, ਜ਼ਮਾਨਾ ਚੇਂਜ ਹੋ ਰਿਹਾ ਡਜ਼ਨ ਮੈਟਰ, ਪਰ ਜਿਹੜਾ ਰਿਸ਼ਤਾ ਆ ਉਹਦੇ ਵਿੱਚ ਕੋਈ ਬਦਲਾਅ ਨਹੀਂ ਆਉਣਾ ਚਾਹੀਦਾ ਆ, ਰਿਸ਼ਤੇ ਤਾਂ ਉਹੀ ਸੇਮ ਆ ਨਾ, ਆਪਾਂ ਭੈਣ ਭਰਾ ਆ। ਸੋ ਉਹ ਚੀਜ਼ਾਂ ਨੇ ਕਿਤੇ ਨਾ ਕਿਤੇ ਅੱਗੇ ਜਾ ਕੇ ਤੁਹਾਨੂੰ ਯਾਦ ਆਉਂਦੀਆਂ ਨੇ, ਅੱਜ ਇਹ ਦੇਖੋ ਕਿ ਇਹ ਵੀ ਉਹ ਚੀਜ਼ਾਂ ਨੂੰ ਯਾਦ ਕਰਦੇ ਨੇ। ਸੋ ਜਿੱਥੇ ਤੁਹਾਡੇ ਭੈਣ ਭਰਾ ਖੜ੍ਹੇ ਹੋ ਜਾਂਦੇ ਨੇ ਦੁੱਖ ਸੁੱਖ 'ਚ, ਉੱਥੇ ਕੋਈ ਹੋਰ ਕੋਈ ਬੰਦਾ ਇੱਦਾਂ ਦਾ ਨਹੀਂ ਹੁੰਦਾ ਜਿਹੜਾ ਤੁਹਾਡੇ ਨਾਲ ਸਾਥ ਦੇਵੇਗਾ। ਸੋ ਹਮੇਸ਼ਾ ਭੈਣ ਭਰਾ ਦਾ ਸਤਿਕਾਰ ਕਰੋ ਅਤੇ ਉਹਨਾਂ ਨਾਲ ਬਣਾ ਕੇ ਰੱਖੋ, ਇਹੀ ਯਾਦ ਆਉਣੇ ਆ, ਇਹੀ ਤੁਹਾਡੇ ਨਾਲ ਹਮੇਸ਼ਾ ਰਹਿਣੀ ਆ। ਸੋ ਗਾਣਾ ਰੈਡੀ ਹੈ ਜੀ, ਇੰਜੋਏ ਕਰਦੇ ਹਾਂ। ਨੈਕਸਟ ਕਾਲਰ ਨਾਲ ਗੱਲ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਕੀ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ? ਅਮਨਦੀਪ ਸਾਹਿਬ ਜੀ, ਤਜਿੰਦਰ ਕੌਰ ਹੁਸ਼ਿਆਰਪੁਰ। ਤਜਿੰਦਰ ਕੌਰ ਹੁਸ਼ਿਆਰਪੁਰ ਤੋਂ? ਹਾਂਜੀ। ਸਵਾਗਤ ਹੈ ਤੁਹਾਡਾ। ਗਾਣਾ ਕਿਹੜੇ ਸਿੰਗਰ ਦਾ ਸੁਣਨਾ ਤੁਸੀਂ? ਨਿਮਰਤ ਖਹਿਰਾ। ਨਿਮਰਤ ਖਹਿਰਾ ਦਾ। ਤਜਿੰਦਰ ਜੀ ਸੁਣਾਵਾਂਗੇ, ਕੀ ਕਰਦੇ ਹੋ ਇਹ ਦੱਸੋ ਪਹਿਲਾਂ ਤੇ। ਮੈਂ ਸਰ ਹਾਊਸਵਾਈਫ। ਹਾਊਸਵਾਈਫ ਹੋ ਤੇ ਕੰਮ ਕਰਦੀ। ਕੀ ਕਰਦੇ ਹੋ? ਸਟਿਚਿੰਗ ਦਾ ਕੰਮ ਕਰਦੇ ਹੋ, ਹਾਊਸ ਵਾਈਫ ਹੋ, ਘਰ 'ਚ ਕੰਮ ਕਾਰ ਵੀ ਕਰਦੇ ਹੋ, ਘਰ ਨੂੰ ਵੀ ਸੰਭਾਲਦੇ ਹੋ, ਦੇਖਿਆ ਇੱਕ ਔਰਤ ਦੀ ਪਾਵਰ ਦੇਖ ਰਹੇ ਹੋ, ਮੈਂ ਬਾਕੀ ਦਰਸ਼ਕਾਂ ਨੂੰ ਦੱਸ ਰਿਹਾ। ਸੋ ਇਹ ਹੁੰਦੀ ਹੈ ਔਰਤ। ਪਹਿਲਾਂ ਤਾਂ ਭੈਣ ਭਰਾ ਦਿਵਸ ਦੀ ਬਹੁਤ ਬਹੁਤ ਵਧਾਈ ਜੀ, ਅੱਜ ਵਰਲਡ ਸਿਬਲਿੰਗਸ ਡੇ ਹੈ, ਤੇ ਤੁਹਾਡੇ ਭੈਣ ਭਰਾਵਾਂ ਨੂੰ ਵੀ। ਕਿੰਨੇ ਭੈਣ ਭਰਾ ਹੋ ਤੁਸੀਂ? ਆਵਾਜ਼ ਕੱਟ ਰਹੀ ਹੈ ਜੀ ਤੁਹਾਡੀ, ਕੀ ਕਹਿ ਰਹੇ ਹੋ? ਦੋ ਭੈਣਾਂ ਇੱਕ ਭਰਾ। ਤੇ ਕਿੱਦਾਂ ਦਾ ਬਚਪਨ ਬਿਤਾਇਆ ਇਹ ਦੱਸੋ ਤੁਸੀਂ? ਬਚਪਨ ਤਾਂ ਬਹੁਤ ਵਧੀਆ ਬਿਤਾਇਆ ਜੀ, ਯਾਨੀ ਕੋਈ ਵੀ ਗੱਲ ਹੁੰਦੀ ਸੀ ਕਿ ਭਾਜੀ ਸਾਨੂੰ ਕੋਟੇ ਦਿੰਦੇ ਹੁੰਦੇ ਸੀਗੇ, ਮੰਮੀ ਡੈਡੀ ਤੇ ਤੱਕ ਗੱਲ ਜਾਣੀ ਨਹੀਂ ਸੀ, ਆਪਸ ਹੀ ਨਵੇੜ ਲੈਂਦੇ ਹੁੰਦੇ ਸੀ, ਕਹਿਣ ਦਾ ਮਤਲਬ ਇੰਨਾ ਗਿਆ। ਇਹਦਾ ਨਾ ਹੋ ਵੀ ਜਾਂਦਾ ਨਾ ਕਿ ਜਦੋਂ ਮੰਮੀ ਡੈਡੀ ਘਰ ਤੋਂ ਕਿਤੇ ਬਾਹਰ ਗਏ ਹੋਣ, ਬੱਚਿਆਂ ਨੂੰ ਵੈਸੇ ਹੀ ਆਦਤ ਹੁੰਦੀ ਹੈ। ਓਹੋ ਹੋ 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 ਹੋ, ਇਹ ਤਾਂ ਚਲੋ, ਇਹ ਤਾਂ ਕਹਿੰਦੇ ਨਾ ਇੱਕ ਖੁਰਾਕ, ਇਹ ਉਹ ਚੀਜ਼ ਹੁੰਦੀ ਹੈ। ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਜੀ, ਇਹ ਸਿਰਫ ਇੱਕ ਖੁਰਾਕ ਹੁੰਦੀ ਹੈ, ਇਹ ਜਿਹੜੀ ਕੁੱਟ ਹੁੰਦੀ ਹੈ ਮਾਂ ਪਿਓ ਦੀ ਹੁੰਦੀ ਹੈ, ਚਾਹੇ ਵੱਡੇ ਭੈਣ ਭਰਾ ਦੀ ਹੁੰਦੀ ਹੈ, ਇਹ ਕੋਈ ਸੀਰੀਅਸ ਵਾਲੀ ਉਹ ਨਹੀਂ ਹੁੰਦੀ, ਉਹਨਾਂ ਦਾ ਸਿਰਫ ਸਮਝਾਉਣ ਦਾ ਹੀ ਤਰੀਕਾ ਹੁੰਦਾ ਕਿ ਇਹ ਇਹਨੂੰ ਅੱਗੇ ਜਾ ਕੇ ਬੱਚੇ ਨੂੰ ਜਾਂ ਇਸ ਚੀਜ਼ ਦੀ ਕੋਈ ਉਹ ਚੀਜ਼ ਨਾ ਹੋਏ। ਸੋ ਹੋਰ ਜੀ, ਹੋਰ ਕਿਹੜੀ ਚੀਜ਼ ਪਿੱਛੇ ਲੜਾਈ ਹੁੰਦੀ ਸੀ ਘਰ 'ਚ, ਇਹ ਮੈਨੂੰ ਇਹ ਦੱਸੋ, ਰਿਮੋਟ ਪਿੱਛੇ ਹੁੰਦੀ ਸੀ ਕਿ ਜਿਹੜੇ ਭਰਾ ਨੂੰ ਪੈਸੇ ਪੂਸੇ ਦਿੰਦੇ ਸੀ ਜਦੋਂ ਲੜਾਈ ਹੋ ਜਾਂਦੀ ਸੀ, ਉਹ ਮੰਗ ਲੈਂਦੇ ਸੀ ਤੁਸੀਂ ਵਾਪਸ ਉਹ ਦੇ ਦੇ ਮੈਨੂੰ ਉਂਝ ਨੇ ਦਿੱਤੇ ਸੀ, ਖਾਣ ਪਿੱਛੇ ਲੜਾਈ। ਹਾਂ, ਇੱਕ ਇਹ ਵੀ ਮੁੱਦਾ ਹਮੇਸ਼ਾ ਹਰ ਘਰ 'ਚ ਹੀ ਹੁੰਦਾ, ਭੈਣ ਭਰਾ ਨੂੰ ਇਹ ਹੁੰਦਾ ਕਿ ਇਹਨੂੰ ਜ਼ਿਆਦਾ ਦੇ ਦਿੱਤਾ ਤੇ ਮੈਨੂੰ ਘੱਟ ਦਿੱਤਾ,
सो ये जेड़े है पुरातन काल तो ही चलते आ रहे हैं मुद्दे, ये कदी नहीं हल हो सकते और ये प्यार वाले मुद्दे हैं, चलते ही रहेंगे हमेशा। शुक्रिया जी कॉल करने लिए, हसते रहो वसते रहो, भैन भरावां नाल प्यार करते रहो। गाना रेडी है जी इन्हां दे लई, इंजॉय करते हैं। आई नो कि किते ना किते घर बैठे हुण तुहानू अपने भैन भरा दी भी याद आ रही होएगी, सो प्रोग्राम भी मिस नहीं करना चाहते होवोंगे। सो थोड़ा जिहा टाइम दिना तुहानू कॉल करन लई, गलबात करो ते प्रोग्राम बारे भी दसो ते प्रोग्राम च भी कॉल करो। गल करदे आ जी कॉलर नाल। हैलो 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 हां जी हैलो हैलो सर, सत श्री अकाल जी। सत श्री अकाल, की नाम है जी, कित्थों गल करदे हो? सर मेरा नाम है दरबागराज, बटाला तो गल कर रहे हो, ते नाम की दस्या तुसी? दिलबाग राज, क्या बात है यार, दिल बागो बाग, स्वागत है तुहाडा बटाले वाले। ओ गाना केड़े सिंगर दा सुनना तुसी? सर सिद्धू मूसे वाले दा। जरूर सुनावांगे। ते दिलबाग जी की करदे हो तुसी? सर अजकल ते बिलकुल फ्री। अजकल ते बिलकुल फ्री, ते परसों की करते ही? परसों शॉप कर रहे थी। परसों शॉप कर रहे ही? हाँ जी हाँ जी। ते परसों शॉप कर रहे ही, ते आज कल क्यों फ्री हो गए? आज कल मेरा बेटा रहता बाहर। अच्छा जी, बेटा बाहर रहता है। हाँ जी जी, वो कहना ऐश करे करो। अच्छा जी, क्या बात है जी, पहला बच्चे माँ प्यो दे सिर ते ऐश करते हैं, फिर बच्चों का भी फर्ज बनता कि आपके माँ प्यो नूं ऐश करवाउण। हाँ जी। सो लकी हो जी तुसी? ते अज भैन भरावां दे उपर गल कर रहे हैं सर, की कहना चाहते हो? किन्ने भैन भरा, मतलब तुसी किन्ने भैन भरा हो? सर दो भरा एक भैन। दो भरा एक भैन, अज भैन भरा दिवस है, पहला तो वधाइयां जी तुहानू भी ते तुहाडे भैन भरा नू भी। ते अज कोई याद इदां दी प्यारी जी, कोई हासे वाली सांझी करना चाहो जिहड़ी अक्सर याद करदे हो अपने भैन भरावां दे नाल, जिहड़े बिताए हुए जिहड़े लम्हे ने। हाँ जी, कोई याद करदे हो कुछ इदां दा? दिलबाग जी ते बहुत वधिया बंदे हो तुसी, ते गाना रेडी इन्हां दे लई, आजो जी इंजॉय करदे आ। कॉलर रेडी ने, गल करदे आ। हैलो बड़े चिर बाद कॉल कर रहे हो। अच्छा जी, शुक्रिया जी, कितना याद करदे हो, ते बच्चियां नूं क्यों रवाई जांदे हो पिछे, ये दसो हां पहला। हां जी, बच्चा मैनूं कहिंदा फोन ते आ जे, तो बड़ी माड़ी है बच्चियां दी, है ना? हां जी हां जी हां जी, हुण मैं बाहर आ गया, मैनूं आ अंदर पहुंच के करो, मैं बाहर गल करके आऊंगा। जी जी, तुसीं इह कहना सी कि तुसीं प्रोग्राम देखो बैठ के, मैं गल कर लां पहला, फिर फोन लै लिओ। आवाज कट रही है जी तुहाडी, पहला ये दसो गाना केड़े सिंगर दा सुनना? अच्छा जी, शिवजोत दा सुनना। भैन भरावां दी गल कर रहे हैं, किन्ने भैन भरा हो तुसी, ये दसो पहला? भरा ही हो, ते भरा भरा दा बचपन किवें दा हुंदा? देखो भैन भरावां दे तां आपां सारिआं दे सुन ले, भरा भरा दा बचपन किवें दा हुंदा? भरावां वी बहुत वधिया, भतीजां वी बहुत वधिया, आपां सारे जी जी बिल्कुल बिल्कुल बिल्कुल, ए चीज तो जी। शुक्रिया जी, बहुत सोहने विचार रखते हो, शुक्रिया। और भैन भरा आपस च बने रहन इस तरीके दे नाल ही, भरा भरा भी आपस च बना के रखन, क्योंकि देखो भरा भरा जदों एक एज आ जाती है उदों की हुंदा है कि वह दोस्त हो जाते हैं, छोटे हुंदे चलो समझ नहीं हुंदी ये कह सकते हैं, पर जदों मच्योरिटी आ जाती है फिर उस तो बाद समझ आ जाती है दुनियादारी की, उस तो बाद फिर ये चीज़ होर क्लोज हो जाती है, रिश्ते जोड़े होर क्लोज हो जाते हैं। सो तुसीं ये देखो कि एक भैन भरा का जिहड़ा रिश्ता है,
एक जिहड़ा रखड़ी का त्यौहार आप जिहड़ा सैलीब्रेट करते हैं रक्षाबंधन कहने हैं जिन्हों वो सिर्फ भैन भरा के रिश्ते के उपर ही है होर कोई रिश्ते के उपर कोई है नहीं है। सो ये बहुत ही खास जिहड़ा रिश्ता है सो जिन्हों आप संभाल के रखना है सो बना के रखो। गाना रेडी इंजॉय करते हैं। कॉलर रेडी गल करते हैं। हैलो हैलो सत श्री अकाल जी। छोटी जी टीवी दी आवाज कट कर दियो जिहड़ी बहुत उच्ची कीती होई है तुसी जे होर परिवार नाल बैठा तां तुसी कल्ले साइड ते हो जाओ। हेलो हाँ जी सर जी जी तीन भैन भरा हो तुसी ते मैनूं ये दसो कि अज आपां भैन भरावां दे कुछ यादां दे उपर गल कर रहे हैं कि जिहड़ियां आपां बचपन च भैन भरावां ने इकट्ठे कुछ जिहड़े बिताए हुंदा टाइम है ना घर दे विच कुछ लड़ाइयां झगड़े करके कुछ एक दूजे नूं मना के। हैलो हैलो कॉल कट गया। चलो कोई गल नहीं जी कॉल तां कीता एटलीस्ट सो जरूरी नहीं है कई की होंगे कि तुम कॉल करते हो थोड़ी तां गै तुहाडी लगी रहिंदी है कि यार असी टीवी दे विच अपनी आवाज़ सुन लीए तो मैं दसदा तुहाडे लई की है तुसी की करना चढ़दी कला टाइम टीवी प्राइम लिखना यूट्यूब दे उपर उस चैनल नूं सबसक्राइब करना है उत्थे एपीसोड ए वाला मिलेगा तुहानू दुबारा उत्थे तुसी आपदी आवाज़ जिनी बार मर्जी सुन सकते हो। हाँ ये कंसैप्ट है सो जदों भी कॉल करना है प्रोग्राम च उदों टीवी दी आवाज़ बिल्कुल घट रखनी है तो साइड ते होके गल कर सकते हो तो दूजियां नूं ना डिस्टर्ब करिए। सो गाना रेडी है इन्हां दे लई कोई गल नहीं आ जाओ गाना इंजॉय करते हैं। नैक्सट कॉलर नाल गल करते हैं। हैलो हैलो सत श्री अकाल जी। हाय सत श्री अकाल। सत श्री अकाल की नाम है कित्थों बोलदे हो? जरूर सुनावांगे की करदे हो तुसी? इलेक्ट्रीशियन दा काम करदे हो। किथे करदे हो? हां जी हेलो मैं हाले भी समझ नहीं आ पा रहा क्लीयर की कह रहे हो किथे कर दे हो? मैं पूछ रहा इलेक्ट्रीशियन का काम किथे कर दे हो? जॉब पूछ रहे जी कपूरथले का कर दे हो जे रहंदे हो ते उत्थे कर दे होवोगे मेरे कहन दा मतलब ये है कि तुहाडा आपदा काम है आपदी शॉप है या कि जॉब कर रहे हो या फिर फ्रीलांसिंग कर रहे हो? ठेकेदार ना लगे हैं। ठेकेदार ना लगे हुए हो मतलब के फ्रीलांसिंग ही कर रहे हो कि जिन्हें लाई गली पास ओहदे संग चली काम मिलना चाहिए। काम नूं खिच के रखना काम करदे रहो मेरा वीर शुक्रिया कॉल करन लई थैंक यू सो मच। गाना सुनाने आ बाई नूं आ जाओ पहलां ते। कॉलर जुड़ चुके ने गल करदे आ। हैलो हां जी वीरे। ओहो वीर की हाल ने? बब्बूआ वीरे ओ जयो देखा मैं हैलो वीरे कहंदे ही पछाण लिया कि वीर दा कॉल आया। हां जी तेरा तो नाम ही यार वीर है मैंने कहते हुए वीर नाम बड़ा सोहना जो मैं रखा है किदा दा लगता वैसे तुम्हें? बहुत बढ़िया। मैं ही कहना वीर के कोई होर भी कहता तुम्हें वीर? सिर्फ मैं कहना अगर तो फिर जिन्होंने भी दसना अपना नाम वीर दसा करो। हाँ जी ठीक है कहेंगे की नाम है क्या करो मेरा नाम वीर है की कहना तुसी? वीर बोल के दसो मैनू कि मेरा नाम वीर है। ठीक ठाक हो? वधिया वीर मैनु ये दसो होर किन्ने भैन भरा तुहाडे? एक भैन है के भरा आ? भरा आ लड़दा ते नहीं है तुहाडे नाल? नहीं अच्छा नहीं नहीं देखो प्यार देखो इन्हों का भरावान दसा कि नहीं नहीं लड़ता नहीं। तो मैंने ये दसो कि की करते हो सारा दिन अपने भरा नाल घर चाहिए दसो पहला दे?
ਜੀ ਪੜ੍ਹਦੇ ਹੋ? ਪੜ੍ਹਦੇ ਹੋ ਤੇ ਤੁਸੀਂ ਪੜ੍ਹਾਉਂਦੇ ਹੋ ਕਿ ਉਹ ਤੁਹਾਨੂੰ ਪੜ੍ਹਾਉਂਦੇ ਆ? ਕਦੀ ਕਦੀ ਦੱਸੋ। ਹਾਂਜੀ ਵੱਡੇ ਵੀਰਾਂ ਨੂੰ ਚਾਹੀਦਾ ਵੀ ਆਪਣੇ ਛੋਟੇ ਭਰਾਵਾਂ ਦਾ ਸਾਥ ਦਿਆ ਕਰੋ, ਪਿਆਰ ਕਰਿਆ ਕਰੋ, ਛੋਟੇ ਭਰਾਵਾਂ ਨੂੰ ਸਪੋਰਟ ਕਰਿਆ ਕਰੋ। ਤੇ ਮੇਰੇ ਵੀਰ, ਮੈਨੂੰ ਬਹੁਤ ਚੰਗਾ ਲੱਗਦਾ ਯਾਰ ਤੂੰ ਪ੍ਰੋਗਰਾਮ 'ਚ ਕਾਲ ਕਰਦਾ ਆ, ਤੇ ਸ਼ੁਕਰੀਆ। ਠੀਕ ਹੈ, ਕਾਲ ਕਰਦੇ ਰਹਿਣਾ। ਗਾਣਾ ਕਿਹੜਾ ਸੁਣਨਾ? ਆਰਨੇਟ। ਆਰਨੇਟ ਦਾ ਸੁਣਨਾ, ਕੋਈ ਨਹੀਂ ਸੁਣਾਵਾਂਗੇ। ਸ਼ੁਕਰੀਆ, ਥੈਂਕ ਯੂ ਵੀਰ, ਥੈਂਕ ਯੂ ਸੋ ਮਚ ਕਾਲ ਕਰਨ ਲਈ। ਹਾਂਜੀ ਵੀਰ, ਠੀਕ ਹੈ, ਪਰ ਮੇਰੀ ਗੱਲ ਸੁਣੋ, ਅੱਜ ਮੈਂ ਕੋਈ ਹੋਰ ਗਾਣਾ ਸੁਣਾਵਾਂ ਤੁਹਾਨੂੰ? ਤੁਹਾਡੇ ਤੋਂ ਪਹਿਲਾਂ ਹੀ ਕਾਲਰ ਕਹਿੰਦੇ ਸੀ ਬੱਬੂ ਮਾਨ ਦਾ ਸੁਣਨਾ ਯਾਰ, ਆਪਾਂ ਉਹਨਾਂ ਨੂੰ ਵੀ ਤਾਂ ਸੁਣਾਉਣਾ ਨਾ ਗਾਣਾ। ਹਾਂਜੀ ਬੇਟੇ, ਇੱਕ ਮਿੰਟ। ਹਾਂਜੀ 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 ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਆਪਦੀ ਆਵਾਜ਼ ਵੀ ਵੀ ਤੇ ਸੁਣਦੀ ਜੀ, ਮੈਂ ਤਾਂ ਦਿਨ ਗੱਲ ਕਰੂੰਗੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਗੱਲਾਂ ਬਾਤਾਂ ਕਰਨ ਦੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਜੀ। ਮੈਂ ਜੀ, ਮੇਰੀ ਮੇਰੀ ਕਿਸ ਖੁਦ ਕਿਸਮਤੀ ਹੈ ਜੀ, ਮੈਂ ਆਪ ਬਹੁਤ ਖੁਸ਼ ਹੁੰਦਾ ਕਿ ਜਦੋਂ ਮੈਂ ਕਿਸੇ ਨੂੰ ਖੁਸ਼ੀ ਦੇ ਪਾਉਂਦਾ ਜਾਂ ਮੇਰੇ ਜ਼ਰੀਏ, ਹੈ ਨਾ, ਮੈਂ ਕੌਣ ਹੁੰਦਾ, ਮੇਰੇ 'ਚ ਵਸ ਘੱਟ ਜੇ ਵੱਸ ਕੇ ਬੋਲਣ ਵਾਲਾ ਸਾਖਸ਼ਾਤ ਪਰਮਾਤਮਾ ਹੈ, ਮੈਂ ਕੌਣ ਹੁੰਦਾ ਹੈ ਇਹਨਾਂ ਨੂੰ ਕੁਛ ਕਹਿਣ ਵਾਲਾ, ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਖੁਸ਼ੀ ਦੇਣ ਵਾਲਾ ਜੀ। ਹਰ ਬੰਦੇ ਆਲਰਾਊਂਡਰ ਵਿਕਾਸ ਹੋ ਰਿਹਾ ਜੀ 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 ਜੀ, ਜੋ ਇਹੀ ਦੁਆ ਹੈ ਜੀ ਸਾਡੀ, ਬਸ ਤੁਹਾਡਾ ਬੱਚਾ ਸਹੀ ਸਲਾਮਤ ਖੁਸ਼ ਰਹੇ, ਹੱਸਦਾ ਵੱਸਦਾ ਰਹੇ ਅਤੇ ਸਾਡਾ ਪ੍ਰੋਗਰਾਮ ਦੇਖਦਾ ਰਹੇ, ਕਾਲ ਕਰਦਾ ਰਹੇ। ਵੀਰ, ਤੇਰੇ ਲਈ ਮੈਂ ਹਰ ਟਾਈਮ ਇਸ ਪ੍ਰੋਗਰਾਮ 'ਚ ਮੌਜੂਦ ਹਾਂ, ਜਦੋਂ ਮਰਜ਼ੀ ਕਾਲ ਕਰ ਲਿਆ ਕਰ ਯਾਰ, ਤੇਰੇ ਨਾਲ ਗੱਲ ਕਰ ਲਈ ਹਮੇਸ਼ਾ ਖੜ੍ਹੇ ਹਾਂ। ਸ਼ੁਕਰੀਆ ਬੇਟੇ ਕਾਲ ਕਰਨ ਲਈ। ਅਤੇ ਲਓ ਜੀ ਦਰਸ਼ਕੋ, ਜਿਨ੍ਹਾਂ ਨੇ ਵੀ ਕਾਲ ਕੀਤੇ ਆ, ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਅੱਜ ਆਪਾਂ ਢੇਰ ਸਾਰੀਆਂ ਗੱਲਾਂ ਕੀਤੀਆਂ ਨੇ ਭੈਣ ਭਰਾ ਦੇ ਰਿਲੇਸ਼ਨ ਨੂੰ ਲੈ ਕੇ, ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਈ ਥਿੰਕ ਰਹਿ ਗਈਆਂ ਹੋਣਗੀਆਂ, ਤੁਹਾਡੇ ਦਿਮਾਗ 'ਚ ਵੀ ਚੱਲ ਰਹੀਆਂ ਹੋਣਗੀਆਂ, ਮੇਰੇ ਵੀ ਚੱਲ ਰਹੀਆਂ ਨੇ, ਕਿਉਂ ਮੇਰੇ ਤਾਂ ਚੱਲਦੀਆਂ ਰਹਿੰਦੀਆਂ ਨੇ ਹਰ ਟਾਈਮ, ਮੇਰਾ ਕੰਮ ਹੈ ਬੋਲਣਾ, ਸੋ ਮੈਂ ਬੋਲਦਾ ਹੀ ਰਹਿੰਦਾ, ਸੋ ਮੈਂ ਕੋਈ ਵੀ ਗੱਲ ਆਪਣੇ ਅੰਦਰ ਨਹੀਂ ਰੱਖਦਾ। ਸੋ ਤੁਸੀਂ ਵੀ ਇੱਦਾਂ ਦੇ ਬਣੋ, ਕੋਈ ਵੀ ਚੀਜ਼ ਆ ਆਪਦੇ ਭੈਣ ਭਰਾ ਨਾਲ ਐਟਲੀਸਟ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ, ਉਹ ਰੈਦਰ ਦੈਨ ਕਿ ਆਪਣੇ ਉੱਪਰ ਸਟ੍ਰੈਸ ਲੈਣ ਨਾਲੋਂ, ਆਪਣੇ ਉੱਪਰ ਟੈਨਸ਼ਨ ਲੈਣ ਨਾਲੋਂ, ਕੋਈ ਹੋਰ ਚੀਜ਼ ਲੈਣ ਨਾਲੋਂ ਆਪਦੇ ਭੈਣ ਭਰਾ ਨਾਲ ਸ਼ੇਅਰ ਕਰ ਲੈਣੀ ਚਾਹੀਦੀ ਆ, ਜੇ ਕਿਸੇ ਯਾਰ ਦੋਸਤ ਨਾਲ ਨਹੀਂ ਵੀ ਕਰਦੇ। ਸੋ ਭੈਣ ਭਰਾ ਹੀ ਇੱਕ ਇੱਦਾਂ ਦੇ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਸਮਝਦੇ ਨੇ। ਸੋ ਭੈਣ ਭਰਾ ਨਾਲ ਬਣਾ ਕੇ ਰੱਖੀਏ, ਭੈਣ ਭਰਾ ਨਾਲ ਪਿਆਰ ਰੱਖੀਏ, ਬਸ ਇੰਨਾ ਕੀ ਕਹਿਣਾ ਚਾਹੁੰਦਾ। ਅਤੇ ਜਿਨ੍ਹਾਂ ਨੇ ਵੀ ਕਾਲ ਕੀਤੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਸੋ ਅਗਲੇ ਹੁਣ ਹਫ਼ਤੇ ਕਿਸੇ ਹੋਰ ਟੋਪਿਕ 'ਤੇ ਗੱਲਾਂ ਬਾਤਾਂ ਕਰਾਂਗੇ ਅਤੇ ਤੁਹਾਡੇ ਨਾਲ ਜੁੜਾਂਗੇ, ਉਦੋਂ ਤੱਕ ਦੇਖਦੇ ਰਹੋ ਚੜ੍ਹਦੀ ਕਲਾ ਟਾਈਮ 'ਤੇ। ਪਰ ਫਿਲਹਾਲ ਵੀਰ, ਸੋਰੀ, ਆਪਾਂ ਗਾਣਾ ਸੁਣਾਂਗੇ ਅੱਜ ਬੱਬੂ ਮਾਨ ਦਾ, ਜਾਣ ਤੋਂ ਪਹਿਲਾਂ ਗਾਣਾ ਤੁਹਾਡੇ ਲਈ ਰੈਡੀ ਹੈ, ਆ ਜਾਓ ਇੰਜੋਏ ਕਰਦੇ ਹਾਂ। ਅਤੇ ਰਿਦਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਗਾਣਾ ਚਲਾ ਦਿਓ। ਹਾਂ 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 ਹਾਂ।